ਅੱਜ ਰਾਤ 7 ਵਜੇ ਰਾਈ ਟਾਈਮ ਤੇਰੀ ਜੇਬ ਦੇ ਵਿੱਚ ਪੇਮੈਂਟ ਆਵੇ ਸੀ 20 ਹੁਕਮ ਚਲੋ ਠੀਕ ਹੈ ਲਾਜ਼ਮੀ ਜੋ ਹੈ ਨਾ ਸਿੰਗਲ ਵੇਲ ਇਸ ਕੋ ਲੱਗੇ ਹੋਏ ਹੈ ਸਿੰਗਲ ਟਾਇਰ ਬੈਠਾ ਮੈਂ ਖਤਰੇ ਵਾਲੀ ਜਗ੍ਹਾ ਪਿਆ ਹੂੰ ਉਹਦਾ ਟਰਾਂਸਫਾਰਮ ਵੀ ਲੱਗੇ ਹੋਏ ਹੈ ਲੋਕ ਕਹਿ ਰਹੇ ਹੋਗੇ ਕਿ ਹਮਾਰੀ ਵੀਡੀਓ ਬਣਾ ਰਹੇ ਮੈਂ ਤਾਂ ਆਪਣਾ ਵਲੌਗ ਬਣਾ ਰਹਾ ਹੂੰ A few moments later. Assalamu alaikum. Welcome to another vlog. Niyaz Ahmed hazir hai. Aap dekh rahe hain YouTube channel Sirke Munda 88. To jisne hamara channel subscribe nahi kiya to wo jaldi jaldi kar le hamara channel subscribe phir karte hain. Aaj ka mazedar vlog start. Ji bhai jaan hukm kare. Hukm kaam ho gaye paise de ghar mein. Oh ho. Teri kaat main aap mazdoor banda Allah da banda te pata te. Yaar ਤੂੰ ਠੇਕੇਦਾਰ ਨਾ ਉਹ ਇਹਨਾਂ ਹੈਲਪਰ ਹੈ ਜੀ ਬਿਲਕੁਲ ਮੈਂ ਹੈਲਪਰ ਹੈ ਵੀ ਤਾਂ ਉਹ ਕਰੋ ਮਾਲ ਮੋਕ ਕੇ ਪੇਮੈਂਟ ਉਹ ਤਾਂ ਘਰ ਮੈਂ ਟੈਨਸ਼ਨ ਨਾ ਗੈਨ ਅੱਜ ਰਾਤ 7 ਵਜੇ ਰਾਈ ਟਾਈਮ ਤੇਰੀ ਜੇਬ ਦੇ ਵਿੱਚ ਪੇਮੈਂਟ ਆਵੇ ਸੀ ਵੀ ਹੁਕਮ ਚਲੋ ਠੀਕ ਹੈ ਲਾਜ਼ਮੀ ਕਰੋ ਜਲਦੀ ਮੈਂ ਮੁੱਛ ਪਕਤ ਦੇ ਚਾ ਕੋਈ ਮੈਂ ਪਿਆਰਾ ਜਿਹਾ ਸ਼ੇਰ ਸੁਣਵਾ ਦੇ ਸ਼ੇਰ ਮੈਂ ਕੋ ਦੇ ਮੈਂ ਦੱਬ ਦੇ ਅੱਛਾ ਇਧਰ ਆ ਇਧਰ ਯਾਰ ਮੈਂ ਵੇਣਾ ਥੋੜਾ ਇੱਕ ਸਫਾਈ ਦਾ ਕਰ ਗਿਨਾ ਅੱਛਾ ਇਵੇਂ ਤੂੰ ਥੋੜਾ ਜਿਹਾ ਦਸਾਓ ਚਾ ਤੂੰ ਸਾ ਕਿਹੜੇ ਇਲਾਕੇ ਦੇ ਵੇ ਅਸਾਂ ਹੈ ਮੁਜ਼ਫਰਗੜ ਮੁਜ਼ਫਰਗੜ ਤੋਂ ਅਗੋ ਦਿਸੰਦੇ ਵਾਲੀ ਸ਼ਹਿਰ ਨੇ ਉਠਾਉਂਦੇ ਮਤਲਬ ਕਿ ਸਿੱਧਾ ਅਗੜੇ ਰੁੱਲਾਂ ਵਾਲੀ ਉਹ ਕਾਫੀ ਦੂਰ ਦੀ ਮੈਨੇ ਸਾਰ ਅੱਛਾ ਮੈਂ ਵਾ ਤੋਂ ਰੁੱਲਾਂ ਵਾਲੀ ਦਾ ਸਮਝੀ ਵਦਾ ਮੈਂ ਨਾ ਨਾ ਦਿਸੰਦੇ ਵਾਲੀ ਕੰਮ ਕਿਹੜੀ ਸ਼ਹਿਰ ਦਾ ਕਰਨੇ ਵੇ ਕੰਮ ਗਾਰਮੈਂਟਸ ਪੈਂਟ ਸਿਲਾਈ ਕਰਨੇ ਵਿਵਰ ਦੇ ਪੈਂਟ ਸਿਲਾਈ ਕਰਨੇ ਵੇ ਗਾਰਮੈਂਟ ਦੀ ਤਾਂ ਸ਼ਾਲਡ ਵੀ ਹੁੰਦੀ ਹੈ ਫੈਕਟਰੀ ਅਸ ਹਾਂ ਪਰਲੀ ਸਾਈਡ ਤੇ ਸ਼ਾਲਡ ਨੇ ਔਰ ਉਹ ਪੈਂਟ ਹੁੰਦੀ ਹੈ ਅੱਛਾ ਅੱਛਾ ਅਜਾ ਵੀ ਬਾਦੀਂ ਦੀ ਸ਼ਕਲ ਹੀ ਮੈਂ ਜਿਵੇਂ ਬਿਲਕੁਲ ਪਠਾਨ ਲੱਗਦਾ ਹੋਵੇ ਇਹ ਪਤਾ ਕਹਿੰਨ ਕਿ ਸਰੇ ਕੀ ਜਾਂ ਕਹਿ ਨਾ ਦੇ ਗਿਨੋ ਬਿਲਕੁਲ ਵਿੱਚ ਮੈਂ ਰਹਿ ਗਿਆ ਪਠਾਨ ਦੇ ਵਿੱਚ ਰਹਿ ਗਏ ਉਹਨਾਂ ਦੇ ਘਰ ਉਹਨਾਂ ਦੇ ਘਰ ਮਿਲਦਾ ਕਿ ਖਾਣ ਪੀਣ ਉਹਨਾਂ ਨੇ ਨਾ ਹੋਣਾ ਅੱਛਾ ਸਹੀ ਹੈ ਤਨਖਾਹ ਤੇ ਰਹਿ ਗਈ ਕੋਈ ਨਾ ਮਤਲਬ ਕਿ ਮੈਂ ਯਾਰੀ ਦੋਸਤੀ ਉਹਨਾਂ ਨੇ ਘਰ ਰਹਿ ਗਿਆ ਅੱਛਾ ਚਲੋ ਜਲੇ ਵੀ ਪਰ ਸਾਰੀ ਵੀਡੀਓ ਦੇ ਪੈਨ ਉਹਨਾਂ ਦੇ ਬਾਰੇ ਕੀ ਆਖਸੇ ਉਹਨਾਂ ਦੇ ਬਾਰੇ ਇਹੋ ਕੁਝ ਆਖਸਾਂ ਕਿ ਸਭ ਕੁ ਸਪੋਰਟ ਹਾਂ ਜੀ ਗੋਡ ਗੋਡ ਬਸ ਇਹ ਆ ਸਾਨੂੰ ਕੁਛ ਨਹੀਂ ਦਿਆ ਸਾ ਕੋ ਸਪੋਰਟ ਕਰੇ ਬਸ ਸਾ ਕੋ ਸਪੋਰਟ ਕਰੋ ਸਾ ਵੀ ਤੋ ਨਾਲ ਮੁਹੱਬਤ ਮੰਡੇ ਸੂ ਬਲਕਿ ਦੋ ਨਾ ਘਰ ਪਿਆਉ ਸੀ ਚਲੋ ਠੀਕ ਹੈ ਤੋ ਆਪ ਕੋ ਸੇ ਇਜਾਜ਼ਤ ਠੀਕ ਆ ਸਮੇਂ ਨੇ ਲਾ ਵਿਵਰਸ ਸੂਰਜ ਦੀ ਲੋਕੇਸ਼ਨ ਚੈੱਕ ਕਰੇ ਸੋ ਕਿਤਨਾ ਖੂਬਸੂਰਤ ਹੈ ਯਾਨੀ ਕਿ ਸੂਰਜ ਬਿਲਕੁਲ ਗਰੂਬ ਹੋ ਰਹਾ ਹੈ ਔਰ ਸਾਹਮਣੇ ਕਾ ਆਪ ਵਿਊ ਦੇਖੇ ਲੋਕ ਕਹਿ ਰਹੇ ਹੋਗੇ ਕਿ ਹਮਾਰੀ ਵੀਡੀਓ ਬਣਾ ਰਹੇ ਮੈਂ ਤੋ ਆਪਣਾ ਵਲੌਗ ਬਣਾ ਰਹਾ ਹੂੰ ਵਿਵਰ ਅੱਜ ਕੇ ਵਲੌਗ ਮੈਂ ਹਮ ਹਲਕਾ ਹਲਕਾ ਲਾਹੌਰ ਕੋ ਇੰਜੋਏ ਕਰਾਂਗੇ ਘੁੰਮੇਗੇ ਫਿਰੇਂਗੇ ਥੋੜਾ ਫੈਕਟਰੀ ਸੇ ਬਾਹਰ ਨਿਕਲੇਂਗੇ ਇਨਸ਼ਾਅੱਲਾ ਆਪਕੋ ਵੀ ਮਜ਼ਾ ਆਏਗਾ ਵੀਡੀਓ ਦੇਖਣੇ ਮੈਂ ਕੋਪ ਕੈਂ ਬਣੀਏ ਇਹ ਬਹੁਤ ਬਣੀਏ ਇੰਚੀ ਟੇਪ ਚਾਹੇ ਹਾਂ ਇੰਚੀ ਟੇਪ ਆ ਗਏ ਚਲੋ ਇੱਕ ਤੱਲੇ ਭੁਕਾ ਕਹੀਂ ਦੇ ਫੇਰੇ ਚ ਨਾ ਦੱਬੀ ਨਾ ਫੇਰੇ ਤਾਂ ਨਾ ਸਮਰ ਲਈ ਫਿਲਹਾਲ ਤਾਂ ਉਹ ਬੱਕਰੇ ਵਾਲਾ ਬੈਠੇ ਹੁੰਦੇ ਮੱਥੇ ਦੱਬ ਵਾ ਮਾਰਿਆ ਨਹੀਂ ਵੀ ਹੁਕਮ ਲੱਗਿਆ ਤਾਂ ਮਾਰਾਂਗਾ ਮੈਂ ਖੁਦ ਵੀਵਰ ਮੇਰੇ ਲਈ ਇੱਕ ਗੁੱਡ ਨਿਊਜ਼ ਹੈ ਗੁੱਡ ਨਿਊਜ਼ ਜੀ ਹੈ ਅਗਰ ਕੋਈ ਬੰਦਾ ਕੋਈ ਵੀਵਰ ਮੇਰੀ ਵੀਡੀਓ ਦੇਖ ਰਿਹਾ ਹੈ ਉਹ ਪਰਦੇਸ ਹੈ ਉਸ ਕੇ ਲਈ ਵੀ ਗੁੱਡ ਨਿਊਜ਼ ਹੈ ਕਿਉਂਕਿ ਬਕਰਾ ਈਦ ਆਨੇ ਵਾਲੀ ਹੈ ਬਲਕਿ ਆ ਚੁੱਕੀ ਹੈ ਕਿਤਨਾ ਦਿਨ ਪੜਿਆ ਹੈ 17 ਜੂਨ ਕੋ ਈਦ ਹੈ ਅੱਜ ਮੇਰੇ ਖਿਆਲ ਕੇ 7 ਤਰੀਕ ਹੈ 10 ਦਿਨ ਬਾਕੀ ਪੜਿਆ ਜਬ ਬੰਦਾ ਘਰ ਜਾ ਰਿਹਾ ਹੋ ਤਾਂ ਉਸ ਕੇ ਚਿਹਰੇ ਪਰ ਕਿਤਨਾ ਖੁਸ਼ੀ ਹੋਤੀ ਹੈ ਮੁਸਕਰਾਹਟ ਹੋਤੀ ਹੈ ਕਿ ਪਰਦੇਸੀ ਬੰਦਾ ਕਿ ਉਹ ਆਪਣੇ ਘਰ ਜਾ ਰਿਹਾ ਹੁੰਦਾ ਹੈ ਜ਼ਿੰਦਗੀ ਸ਼ਾਲਾ ਪਰਦੇਸ ਵਿੱਚ ਨਾ ਗੁਜ਼ਰੇ ਕਹੀਂ ਦੇ ਮਾਂ ਦੇ ਲਾਲ ਦੀ ਵੀ ਪਰਦੇਸ ਵਿੱਚ ਨਾ ਗੁਜ਼ਰੇ ਤੋ ਪਤਾ ਪਰਦੇਸ ਪਰਦੇਸ ਹੈ ਜਿਹੜਾ ਸਾਰਾ ਪਰਦੇਸ ਹੈ ਉਹ ਬਿਲਕੁਲ ਹੀ ਛੋਟਾ ਜਿਹਾ ਪਰਦੇਸ ਹੈ ਉਹ ਕਿਉਂ ਪਰਦੇਸ ਹੈ ਕਿਉਂਕਿ ਅਸਾਂ ਆਪਣੇ ਪਾਕਿਸਤਾਨ ਦੇ ਵਿੱਚ ਰਹਿੰਦੇ ਪਏ ਠੀਕ ਹੈ ਰੋਟੀ ਰੋਜ਼ੀ ਕਮਾਉਂਦੇ ਪਏ ਮਜ਼ਦੂਰੀ ਕਰਦੇ ਪਏ ਵੱਡਾ ਪਰਦੇਸ ਆਉਂਦੇ ਵੇ ਜਿਹੜਾ ਮਤਲਬ ਗੈਰ ਮੁਲਕ ਚਲਾ ਵਣੇ ਸਮੁੰਦਰ ਕ੍ਰਾਸ ਕਰੇ ਉਹਦੇ ਵਾਸਤੇ ਵੱਡਾ ਪਰਦੇਸ ਆਉਂਦੇ ਵੇ ਕਿਉਂਕਿ ਅਸਾਂ ਪਾਕਿਸਤਾਨ ਦੇ ਚਿਹਰੇ ਕੋਨੇ ਵਿੱਚ ਰਹਿਣਾ ਸਾਡੇ ਵਾਸਤੇ ਕੋਈ ਮੁਸ਼ਕਿਲ ਕਹਿ ਨਹੀਂ ਕਿਉਂਕਿ ਕੋਈ ਵੀ ਐਮਰਜੈਂਸੀ ਆ ਵੈਂਦੀ ਹੈ ਅੱਲਾ ਖੈਰ ਕਰੇ ਅਤੇ ਬੰਦਾ ਉਸੇ ਟਾਈਮ ਵੀ ਗੱਡੀ 'ਤੇ ਬਹਿ ਕੇ ਘਰ ਪਹੁੰਚ ਸਕਦੇ ਠੀਕ ਹੋ ਗਿਆ ਵਿਵਰ ਮੇਰੀ ਦਿਲ ਕੀ ਖਾਹਿਸ਼ ਹੈ ਕਿ ਮੈਂ ਇਸ ਵਾਰ ਜੋ ਸਫ਼ਰ ਕਰੂੰ ਟ੍ਰੇਨ 'ਤੇ ਕਰੂੰ ਕਿਉਂਕਿ ਟ੍ਰੇਨ 'ਤੇ ਮੈਂ ਸਫ਼ਰ ਕਭੀ ਨਹੀਂ ਕੀਆ ਜ਼ਿੰਦਗੀ ਮੈਂ ਫਸਟ ਟਾਈਮ ਸਫ਼ਰ ਕਰੂੰਗਾ ਟ੍ਰੇਨ 'ਤੇ ਇਨਸ਼ਾਅੱਲਾ ਕਿਉਂਕਿ ਲੋਕ ਕਹਿੰਦੇ ਨਾ ਟ੍ਰੇਨ 'ਤੇ ਮਜ਼ਾ ਆਉਂਦਾ ਹੈ तो गाड़ियों पे सफर कर करके ना थक चुका हूँ तो इस बार इंशाल्लाह ट्रेन पे ही सफर करूँगा चल भाई कूलर भर गया फुल हो गया माशाल्लाह पानी कितना ठंडा ठंडा है व्यूअर ये 3 फिल्टर हैं ठीक हो गया पहले पानी इस फिल्टर से आता है सफ़ा होता है फिर दूसरे में इसमें सफ़ा होकर अंदर जालियाँ लगी हुई फिर तीसरे में आता है जब इसमें सफ़ा हो जाता है फिर इधर से निकलता है और सीधा कूलर में
चाल भाई बंद कर दिए, कूलर फुल हो गई है। हेलो एवरीवन व्यूअर्स, आज मैं फिर मार्केट में आ गया हूं क्योंकि आज जुम्मे का दिन है। आपको पता है मैं व्लॉग में भी बताता रहता हूं कि हर जुम्मे के दिन हम इस मार्केट में आते हैं टेंट और शाल्ट का माल लेने। तो उधर जो मोटरसाइकिल खड़ी है वो हमारे बॉस की है, बॉस अंदर चला गया है माल देने। तो डेली मुझे बल्कि मुझे इसी जगह पर बिठा के चला जाता है, तो मैं बैठा रहता हूँ। चलो मैंने कहा आज कुछ विवरण को कुछ भी दिखा दें। विवर शहर में तो नए बंदे के लिए मसला होता है, वो किस चीज़ का मसला होता है क्योंकि बंदे को जब वाशरूम आती है तो इधर वाशरूम होता है, लेकिन जो नया बंदा होता है उनको पता नहीं होता कि वाशरूम कहाँ पे है। और मुझे फुल टाइम वाशरूम करना है लेकिन इधर वाशरूम है नहीं, मैं क्या करूँ, पहले ढूँढता हूँ। देहातों में तो आपको पता है जहाँ मर्जी चले जाओ उधर ओपन मॉल होता है, कोई टेंशन नहीं होती। शहर में तो बहुत टेंशन होती है। रिवर वो जो लाल कलर की गाड़ी खड़ी है ना, हर चक्कर पे मैं इसको देखता हूँ इसी जगह पे खड़ी होती है, मुझे बहुत अच्छी लगती है। अल्लाह पाक कभी हमें भी ऐसी गाड़ी नसीब फरमाए, आप कहो आमीन। रिवर बैठा मैं खतरे वाली जगह पर हूँ, उधर ट्रांसफार्मर भी लगे हुए हैं, हल्ले रश देखो तारों का जिस तरह रोड पे रश होता है गाड़ियों का। वो जो मुबशर गवर्नमेंट्स है ना, होलसेल रिटेलर, हम उसी दुकान पे माल देने आते हैं और हमारा बॉस भी उसी दुकान के अंदर है, वो माल गिनती करवा रहा है, मैं बाहर बैठा हूँ। मुझे समझ नहीं आ रही, रात बारिश भी नहीं हुई तो ये पानी कहाँ से आ जाता है, डेली इधर पूरी गली में पानी है। रास्ता बहुत महंगा है, मैं आपको इसका व्यू दिखाता हूँ। ये लोडेड ट्राली है और ये जो है ना सिंगल व्हील इसको लगे हुए हैं, सिंगल टायर। ओ बंद हो गई है, मैं पहली बार देख रहा हूँ ये जो सिंगल टायर लगे हुए हैं ना ट्राली को, और लोड भी फुल है।